from your father to Choro. My marriage means I'm a surprise. अस्सलाम वालेकुम दोस्तों, अज अस आए हैं जी होटल वन टिको जी माई पर कॉन्टीनेंटल। इतने जी मेरे दोस्त हो एक ठीक हो गया, उन्होंने अपनी काम कर रहे हैं एक फर्म में ठीक हो गया जी, USA स्टडी अब्रॉड विद USA यूनिवर्सल स्टडी एडवाइजर। यूनिवर्सल स्टडी एडवाइजर जोड़े है जी, उन्होंने अज एक्सपो ठीक हो गया, उन्होंने इस होटल वन अपनी एक्सपो लगाई है वो अपना सारा मालूम दे रहे हैं, दसन रहे हैं कि असं की करते हैं ठीक हो गया, तुम्हें की करना चाहिए वह मालूम मुकम्मल जी है उन्होंने शेयर करते हैं। तो अज असी आए जी फैसलाबाद डी ग्राउंड में, इतने मेरे दोस्त असद खिची साहब माशाला बहुत प्यारा काम कर रहे हैं जी स्टडी इन अब्रॉड, उन्हों का जोड़ा है जी कंपनी का नाम है जी USA ठीक हो गया जी यूनिवर्सल स्टडी एडवाइजर ठीक हो गया। अज उन्होंने मिलने वास्ते असं आए हैं हो गए सारी मालूम अज जी अं चल रहे हैं सर सारा काम कर रहे हैं चेक कर दे योगे का डेस्क है ये मनीषा भी टीम बैठी मुझे भी सारी मीटिंग कर रहे हैं फिलहाल, क्योंकि सुनने का रश कम हो गया क्योंकि टाइम थोड़ा जहा ज़्यादा हो गया है। और अगे आ जाओ, ये है हमारा ऑस्ट्रेलिया का, तेरा भी नाम ये हमारा ऑस्ट्रेलिया का है, कहते हैं ऑस्ट्रेलिया में डील कर रहे हैं, जिस तरह पूरा पैनल बैठा है वहाँ स्टूडेंट्स बैठे हैं ऑस्ट्रेलिया में डील कर रहे हैं। और अगर थोड़ा कैमरा मैन जरा जब मूव करे तो इधर चेक करो, सामने जर्मनी है उसके बाद कैनेडा है नाल USA। बेसिकली इस इवेंट ऑर्गेनाइज करने का जरा ऑब्जेक्ट है ना वो है स्टडी अब्रॉड। स्टडी अब्रॉड मीन के जरा स्टूडेंट स्टडी बैरूने मुल्क हासिल करना चाह रहे हैं ना, क्योंकि बहुत सारे ऐसे लोग हैं स्टूडेंट्स हैं जिन्होंने पाकिस्तान अंदर जॉब नहीं मिलती, उन्होंने पता हालात इस तरह ने इतने बंदा FSC कर ले MA कर ले है वेले ये करके ना असी एक इवेंट ऑर्गेनाइज किया है यूनिवर्सल स्टडी एडवाइजर ने होटल वन फैसलाबाद के अंदर ताकि स्टूडेंट्स को ज़्यादा से ज़्यादा अवेयरनैस दी जाए स्टडी अब्रॉड के बारे, ताकि तुम अपना फ्यूचर बेहतर किस तरह बना सकते हो। कोई भी बंदा है अगर उन्हें अपना फ्यूचर बनाना है जाहिर बात उन्हें स्टडी के बाद जॉब स्टार्ट करनी, बिल्कुल अगर जॉब होगी नहीं तो फ्यूचर किस तरह ब्राइट होना, फ्यूचर ब्राइट करने वास्ते बेहतरीन जोड़ा है ना इस टाइम के अंदर एक आइडिया वो है स्टडी अब्रॉड। सही, तो असी तो मैं पूरा विजिट कराया वा जिन्हें अंदर असी कैनेडा है ऑस्ट्रेलिया है UK है जर्मनी है USA ईवन पूरी दुनिया के अंदर कोई बंदा कोई स्टूडेंट किसी भी जगह से मूव करना चाहता है ना साड़ी कंपनी पूरी तरह फैसिलिटेट करेगी। सही, और तुम देख रहे हो अजकल तुम शायद पता होना आइट्स पीटी का बड़ा इशू है स्टूडेंट्स को आ रहा, ज्यादातर स्टूडेंट्स जो है ना आइट्स तो डर रहे हैं, उन्होंने पता नहीं आइट्स कितना औखा है होगा नहीं हो गया। सही, ठीक है, और तो मुतबादले कोर्स पीटी पीटी मीनस के पीयरसन टेस्टिंग टेस्ट इन इंग्लिश ये एज कंपेयर टू आइट्स जरा होता है आसान। ठीक हो गया, जो तुम यानी कि आइट्स अगर तुम दो महीने कर रहे हो तुम महीने कर रहे हो इसलिए वो कई सारे टेस्ट हैं। और मजे की गल है कि थोड़े चैनल के मतलब जरिए मैं थोड़े व्यूज में दसना चाह रहा कि साड़ी जी कंपनी ने आइट्स पीटी फ्री करवा रही है। फ्री किस सेंस है, फ्री सेंस है कि अगर कोई स्टूडेंट साढ़े को प्रिपरेशन कर रहा है ना असं एक बार तो फीस चार्ज करा बाकी और जिस टाइम कोर्स कंप्लीट कर लेगा ना पूरी फीस वापस कर दी जाए। अच्छा, तो सिलसिले माड़ा जहा कि जेडे हम देखो ना अजकल बच्चे जॉब कर रहे फ्री है
ਉਹ ਜੋਬ ਲੱਭ ਰਹੇ ਆ, ਕਰ ਰਹੇ ਕਹਿ ਰਹੇ ਲੇਕਿਨ ਉਹ ਲੱਭ ਰਹੇ ਆ, 20-25,000 ਰੁਪਏ ਜੋਬ ਕਰਦੇ ਆ, ਠੀਕ ਆ, ਸਾਰਾ ਮੁਸਤਕਬਲ ਆਪਣਾ ਜ਼ਾਇਆ ਕਰ ਲੈਂਦੇ ਆ, ਸਾਰੀ ਉਮਰ ਉੱਥੇ ਲੱਗੇ, ਇੱਕ ਮਿਲ 'ਚ ਲੱਗੇ ਆ ਜਾਂ ਕਿਸੇ ਫੈਕਟਰੀ ਲੱਗੀ, ਸਾਰੇ ਆਪਣੀ ਉਮਰ ਜ਼ਾਇਆ ਕਰ ਲੈਂਦੇ ਆ, ਉਹਨਾਂ ਨੂੰ ਕੀ ਬੈਨੀਫਿਟ ਮਿਲੇਗਾ ਔਰ ਕਿੰਨਾ ਖਰਚਾ ਕਰਕੇ ਉਹ ਕਿਸੇ ਵੀ ਮੁਲਕ ਵਿੱਚ, ਯੂਰੋਪੀਅਨ ਕੰਟਰੀਜ ਜਾਂ ਯੂ ਐਸ 'ਚ ਕਿਤੇ ਵੀ ਜਾ ਸਕਦੇ ਆ, ਉਹਨਾਂ ਦਾ ਤਕਰੀਬਨ ਕਿੰਨਾ ਖਰਚਾ ਹੋਏਗਾ ਜਿਹੜਾ ਤੁਹਾਡਾ? ਬੇਸਿਕਲੀ ਇਹ ਈਵੈਂਟ ਔਰਗਨਾਈਜ਼ ਕਰਨ ਦਾ ਮਕਸਦ ਇਹ ਹੈ ਤਾਂ ਕਿ ਜਿਹੜਾ ਇੱਕ ਅਪਰ ਕਲਾਸ ਤਬਕਾ ਹੈ ਨਾ ਇਸ ਮੁਲਕ ਦਾ, ਉਹ ਤਾਂ ਆਲਰੇਡੀ ਸੈਟਲਡ ਹੈ, ਉਹਨੂੰ ਤਾਂ ਮਹਿੰਗਾਈ ਹੋਵੇ, ਬਾਹਰ ਜਾਓ, ਕੋਈ ਮਸਲਾ ਹੀ ਨਹੀਂ ਉਹਨਾਂ ਵਾਸਤੇ। ਫਿਸ ਰਿਹਾ ਜਿਹੜਾ ਮਿਡਲ ਕਲਾਸ ਤਬਕਾ, ਜਿਵੇਂ ਤੁਸੀਂ ਗੱਲ ਕੀਤੀ ਫੈਕਟਰੀ ਵਰਕਰਸ ਐਂਡ 25-25,000 ਦੇ ਲੋਕ ਕੰਮ ਕਰ ਰਹੇ, ਛੋਟੇ ਛੋਟੇ ਦਫਾਤਰ ਦੇ ਅੰਦਰ, ਹੋਟੇਲਸ ਦੇ ਅੰਦਰ ਕੰਮ ਕਰ ਰਹੇ ਲੋਕ, ਖਾਸ ਤੌਰ 'ਤੇ ਸਾਡੀ ਯੰਗ ਜਨਰੇਸ਼ਨ, ਕਿਉਂਕਿ ਪਾਕਿਸਤਾਨ ਦੀ ਆਬਾਦੀ ਦਾ 65% ਜਿਹੜਾ ਹੈ ਨਾ ਉਹ ਯੰਗ ਜਨਰੇਸ਼ਨ ਉੱਤੇ ਮੁਸ਼ਤਮਿਲ ਹੈ। ਸਹੀ, ਯਾਨੀ ਪੂਰੀ ਦੁਨੀਆ ਦੇ ਅੰਦਰ ਮੈਂ ਕਹਾਂਗਾ ਕਿ ਸਭ ਤੋਂ ਜ਼ਿਆਦਾ ਯੰਗ ਲੋਕ ਇੱਥੇ ਹਨ, ਤਾਂ ਬਿਲਕੁਲ ਠੀਕ ਹੈ, ਲੇਕਿਨ ਪੂਰੀ ਦੁਨੀਆ ਦੇ ਅੰਦਰ ਰੋਜ਼ਗਾਰ ਦੀ ਸ਼ਰ੍ਹਾ ਚੈੱਕ ਕੀਤੀ ਜਾਵੇ ਤਾਂ ਬੇਰੋਜ਼ਗਾਰੀ ਵੀ ਤਕਰੀਬਨ ਇੱਥੇ ਸਭ ਤੋਂ ਜ਼ਿਆਦਾ, ਔਰ ਖਾਸ ਤੌਰ 'ਤੇ ਅੱਜ ਕੱਲ੍ਹ ਦੇ ਹਾਲਾਤ ਦੇ ਅੰਦਰ ਮੀਡੀਓਕਰ ਤਬਕਾ ਜਿਨ੍ਹਾਂ ਦੀ 25,000 ਸੈਲਰੀ ਹੈ, 30,000 ਸੈਲਰੀ ਹੈ, ਔਰ ਇਹ ਸੈਲਰੀ ਦੇ ਉੱਤੇ ਹੀ ਉਹ ਮੁਸਲ ਲੱਗੇ ਹਨ ਪਤਾ ਨਹੀਂ ਕਿੰਨੇ ਸਾਲਾਂ ਤੋਂ, ਔਰ ਚਾਰ ਐਂਡ ਸਾਡਾ ਫਿਊਚਰ ਬ੍ਰਾਈਟ ਹੋ ਜਾਵੇ ਤਾਂ ਕਦੀ ਵੀ ਨਹੀਂ ਹੋ ਸਕਦਾ। ਸਹੀ ਹੋ ਗਿਆ, ਉਹਨਾਂ ਵਾਸਤੇ ਬੈਸਟ ਓਪਰਚੁਨਿਟੀ, ਅਗਰ ਤੁਹਾਡੇ ਕੋਲ ਛੋਟੀ ਮੋਟੀ ਕੋਈ ਪ੍ਰੋਪਰਟੀ ਹੈ, ਕੋਈ ਚੀਜ਼ ਹੈ, ਉਹਨੂੰ ਸੇਲ ਆਊਟ ਕਰੋ ਔਰ ਇਸ ਮੂਵ ਕਰੋ ਤਾਂ ਕਿ ਤੁਸੀਂ ਆਪਣਾ ਬਿਹਤਰੀਨ ਫਿਊਚਰ ਚਾਹ ਰਹੇ, ਇੱਕ ਸਟੱਡੀ ਹਾਸਲ ਕਰੋ ਯੂਰਪ ਜੈਸੇ ਕੰਟਰੀ ਦੇ ਅੰਦਰ, ਔਰ ਦੂਸਰਾ ਤੁਸੀਂ ਜਨਾਬ ਜਿਹੜਾ ਹੈ ਨਾ ਜਾ ਕੇ ਆਪਣਾ ਉੱਥੇ ਜਾ ਕੇ ਪੈਸਾ ਕਮਾਓ। ਅੱਛਾ ਅਸਰ ਭਾਈ, ਤੁਸੀਂ ਇਹ ਦੱਸੋ ਕਿ ਅਗਰ ਇੱਕ ਬੰਦਾ ਬਾਹਰ ਗਿਆ ਸਟੱਡੀ ਵਾਸਤੇ, ਹੋ ਸਕਦਾ ਕਿ ਉੱਥੇ ਉਹ ਆਪਣੀ ਜੋਬ ਵੀ ਕਰੇ, ਕਿਉਂਕਿ ਸਾਰੀ ਗੱਲ ਹੈ ਇੱਕ ਉਹਨਾਂ ਦੇ ਖਰਚੇ ਹੋਣੇ ਆ, ਖਰਚਾ ਉੱਥੇ ਹੈਗੇ ਆ, ਮਤਲਬ ਇਹ ਹੋ ਸਕਦਾ ਕਿ ਸਿਰਫ ਪੜ੍ਹਨਾ ਹੀ ਆ, ਖਰਚਾ ਆਪਣੇ ਖਰਚਾ ਪੂਰੇ ਕਰਨ, ਛੋਟੀ ਮੋਟੀ ਜੋਬ ਵੀ ਕਰ ਸਕਦਾ ਵਾ, ਪੋਸੀਬਲ? ਬਿਲਕੁਲ ਬਿਲਕੁਲ, ਸਭ ਤੋਂ ਮੇਨ ਚੀਜ਼ ਤੇ ਉੱਥੇ ਜਾ ਕੇ ਹੈ ਹੀ ਜੋਬ। ਅੱਛਾ, ਫਸਟ ਆਫ ਆਲ ਜੋਬ ਹੀ ਕਰਨੀ ਹੈ, ਠੀਕ ਹੈ, ਮਤਲਬ ਜਿਹੜਾ ਵੀ ਸਟੂਡੈਂਟ ਤੂੰ ਜਾ ਰਿਹਾ, ਠੀਕ ਹੈ, ਉਹ ਸਟੂਡੈਂਟ ਦਾ ਅਲਟੀਮੇਟਲੀ ਉੱਥੇ ਰਿਹਾਇਸ਼ ਵੀ ਹੋਣੀ, ਉੱਥੇ ਅਕੋਮੋਡੇਸ਼ਨ ਉਹਨੇ ਰੱਖਣੀ ਹੈ, ਠੀਕ ਹੈ, ਉਹਨੇ ਆਪਣੇ ਖਰਚਾਤ ਕਰਨੇ ਨੇ, ਆਪਣੀ ਫੀਸ ਪੇ ਕਰਨੀ ਹੈ, ਠੀਕ ਹੈ, ਅਤੇ ਅਗਰ ਜੋਬ ਨਹੀਂ ਕਰੇਗਾ ਤਾਂ ਕਿਸ ਤਰ੍ਹਾਂ ਪੇ ਕਰੇਗਾ? ਮਤਲਬ ਇਹ ਜਿਹੜਾ ਬੰਦਾ ਇੱਥੋਂ ਬੜੀ ਮੁਸ਼ਕਿਲ ਨਾਲ 20-25-30 lakh ਕਰਕੇ ਜਾ ਰਿਹਾ, ਅਗਰ ਉਹਨੇ ਪਿੱਛੋਂ ਵੀ ਪੈਸੇ ਲੈਣੇ ਨੇ ਪਾਕਿਸਤਾਨ ਤੋਂ ਮੰਗਵਾਉਣੇ ਨੇ ਆਪਣੇ ਪੇਰੈਂਟਸ ਕੋਲ, ਫਿਰ ਉਹਨੂੰ ਜਾਣ ਦਾ ਫਾਇਦਾ ਕੋਈ ਨਹੀਂ। ਉਹ ਸਟੂਡੈਂਟ ਉੱਥੇ ਜਾਏਗਾ, ਉੱਥੇ ਜਾ ਕੇ ਆਪਣੀ ਪਹਿਲੀ ਫੀਸ ਪਾਕਿਸਤਾਨ ਤੋਂ ਪੇ ਕਰਕੇ ਜਾਏਗਾ, ਔਰ ਸੈਕਿੰਡ ਫੀਸ ਜਿਹੜੀ ਨਾ ਆਪਣੀ ਜੋਬ ਕਰਕੇ ਉੱਥੇ ਜਾ ਕੇ ਪੇ ਕਰੇਗਾ। ਠੀਕ ਹੋ ਗਿਆ, ਜਿਹੜੀ ਤੁਹਾਡੀ ਸਟੱਡੀ ਉੱਥੇ ਉਹਨਾਂ ਨੇ ਕਰਨੀ ਆ, ਔਰ ਯੂਨੀਵਰਸਿਟੀ ਦੀ ਫੀਸ ਜਾਂ ਕੋਈ ਵੀ ਫੀਸ ਜਿਹੜੀ ਇੱਕ ਦਫ਼ਾ ਪੇ ਕਰੇਗਾ, ਬਾਕੀ ਸਾਰੀ ਉੱਥੋਂ ਆਪਣੀ ਕਮਾ ਕੇ। ਹਾਂ, ਇੱਕ ਦਫ਼ਾ ਯੂਨੀਵਰਸਿਟੀ ਦੀ ਫੀਸ ਉਹ ਪਾਕਿਸਤਾਨ ਤੋਂ ਪੇ ਕਰਕੇ ਜਾਏਗਾ, ਉਹ 5,000 pounds ਤੋਂ ਲੈ ਕੇ 7,000 pounds ਤੱਕ ਹੋਏਗੀ, ਬਾਕੀ ਸਾਰੀ ਫੀਸ ਆ ਯੂਨੀਵਰਸਿਟੀ ਦੀ ਉੱਥੇ ਜਾ ਕੇ ਖੁਦ ਪੇ ਕਰੇਗਾ। ਠੀਕ ਹੋ ਗਿਆ। ਅੱਛਾ, ਤੁਸੀਂ ਦੱਸਿਓ ਕਿ ਇੱਕ ਬੱਚਾ, ਇੱਕ ਲੜਕਾ ਜਾਂ ਇੱਕ ਲੜਕੀ ਜਿਹੜੀ ਬੱਚੀ ਹੈਗੀ, ਉਹ ਚਲ ਜਾਂਦੇ ਆ ਬਾਹਰ, ਠੀਕ ਹੋ ਗਿਆ, ਉੱਥੇ ਜਾ ਕੇ ਬਾਹਰ ਉਹਨਾਂ ਨੂੰ ਤੁਸੀਂ ਪਿੱਛੋਂ ਸਪੋਰਟ ਵੀ ਦਿੰਦੇ, ਬੈਕਅਪ ਵੀ ਹੈ ਕਿ ਸਿਰਫ ਇੱਕ ਦਫ਼ਾ ਘਲਾ ਤੋਂ ਸੁਬਾਹ ਜਿੱਦਾਂ ਆਮ ਲੋਕ ਕਰਦੇ ਆ, ਜਿੱਦਾਂ ਡੰਕੀ ਵਗੈਰਾ ਲੱਗਦੀ ਅੱਜ ਕੱਲ੍ਹ, ਠੀਕ ਹੈ ਨਾ, ਉਹ ਨਹੀਂ ਗਾ ਤੁਹਾਡਾ ਸਾਹਮ ਸਾਰਾ ਤੁਹਾਡਾ ਡਾਕੂਮੈਂਟ ਮੁਕੰਮਲ ਆ ਗਿਆ ਸਟੱਡੀ ਵੀਜ਼ਾ ਦੇ ਅੰਦਰ, ਤੇ ਡੰਕੀ ਡੁੰਕੀ ਵਾਲਾ, ਇਹ ਬਿਲਕੁਲ ਇੱਕ ਇਹ ਕੰਸਲਟੈਂਸੀ ਔਰ ਏਜੰਟ, ਇਹ ਦੋ ਡਿਫਰੈਂਟ ਚੀਜ਼ਾਂ ਹਨ। ਅੱਛਾ ਅੱਛਾ, ਕੰਸਲਟੈਂਸੀ ਅਲੱਗ ਚੀਜ਼ ਹੈ, ਏਜੰਟ ਅਲੱਗ ਚੀਜ਼ ਹੈ, ਲੇਕਿਨ ਸਾਡੀ ਸੋਸਾਇਟੀ ਕਨਫਿਊਜ਼ ਇਸ ਵਜ੍ਹਾ ਤੋਂ ਹੈ ਕਿਉਂਕਿ ਜ਼ਿਆਦਾਤਰ ਲੋਕ ਡੰਕੀ ਲਾ ਕੇ ਜਾਂਦੇ ਨੇ, ਫਸ ਜਾਂਦੇ ਨੇ, ਕਿਸੇ ਦੇ ਪੈਸੇ ਡੁੱਬ ਜਾਂਦੇ ਨੇ 10-15 lakh, 20 lakh। ਕੰਸਲਟੈਂਸੀ ਵਾਲਾ ਜਿਹੜਾ ਕੰਮ ਹੈ ਇਹਦੇ ਅੰਦਰ ਐਡਵਾਂਸ ਪੇਮੈਂਟ ਵਾਲਾ, ਇਸ ਤਰ੍ਹਾਂ ਦੀ ਕੋਈ ਪੇਮੈਂਟ ਡੁੱਬਣ ਦਾ ਚਾਂਸ ਨਹੀਂ ਹੁੰਦਾ, ਠੀਕ ਹੈ, ਮਾੜੇ ਮੋਟੇ ਲਾਸਿਸ ਜਿਹੜੇ ਹਨ ਉਹ ਤੇ ਜ਼ਾਹਿਰ ਹੈ ਨਹੀਂ, ਉਹ ਤੇ ਡਾਲਰ ਦਾ ਅਪਡੇਟ ਹੋ ਜਾਂਦਾ ਹੈ, ਪੋਸੀਬਲ ਹੈ। ਬਾਕੀ ਅਸੀਂ ਪੂਰੀ ਤਰ੍ਹਾਂ, ਤੁਸੀਂ ਇਹ ਸਵਾਲ ਪਹਿਲੇ ਕੀਤਾ ਕਿ ਪੂਰੀ ਤਰ੍ਹਾਂ ਤੁਹਾਡੀ ਕੰਪਨੀ ਕੀ ਫੈਸਿਲਿਟੇਟ ਕਰੇਗੀ? ਅਸੀਂ ਉਹ ਫੈਸਿਲਿਟੇਟ ਇਹ ਕਰਾਂਗੇ ਕਿ ਅਗਰ ਇੱਕ ਸਟੂਡੈਂਟ UK ਜਾ ਰਿਹਾ ਹੈ, ਕੈਨੇਡਾ ਜਾ ਰਿਹਾ, ਆਸਟ੍ਰੇਲੀਆ ਜਾ ਰਿਹਾ, ਅਸੀਂ ਸਾਡੇ ਜਿਹੜੇ ਕੈਰੀਅਰ ਐਕਸਪਰਟਸ ਹਨ ਨਾ, ਕੈਰੀਅਰ ਕਾਉਂਸਲਰ, ਉਹ ਉਹਨੂੰ ਇੱਕ ਤਾਂ ਗਾਈਡ ਕਰਨਗੇ ਜੋਬ ਦੇ ਹਵਾਲੇ ਨਾਲ, ਸਹੀ, ਕਿ ਜਿਹੜੀ ਜੋਬ ਹੈ ਉਹ ਕਿਸ ਤਰ੍ਹਾਂ ਫਾਈਂਡ ਆਊਟ ਕਰਨੀ ਹੈ, ਕਿਹੜੀ ਕਿਹੜੀ ਸਾਈਟਸ ਤੋਂ ਤੁਹਾਨੂੰ ਜੋਬ ਮਿਲੇਗੀ, ਜੋਬ ਦਾ ਵੇ ਆਊਟ ਕੀ ਹੈ, ਕਿਹੜੀ ਕਿਹੜੀ ਕੰਪਨੀ ਤੁਹਾਨੂੰ ਜੋਬ ਮਿਲੇਗੀ, ਹਰ ਚੀਜ਼ ਅਸੀਂ ਗਾਈਡ ਕਰਾਂਗੇ। ਔਰ ਦੂਸਰੀ ਚੀਜ਼ ਜਿਹੜੀ ਆਪਣਾ ਕੋਈ ਸਟੂਡੈਂਟ ਅਗਰ ਡਿਜੀਟਲ ਮਾਰਕੀਟਿੰਗ ਦੇ ਹਵਾਲੇ ਨਾਲ ਜਾਣਦਾ ਹੈ, ਉਹਨੂੰ ਸੋਸ਼ਲ ਮੀਡੀਆ ਦਾ ਐਕਸਪਰਟ ਹੈ, ਤਾਂ ਸਾਡੀ ਕੰਪਨੀ ਨਾਲ ਵੀ UK 'ਚ ਅਟੈਚ ਹੋ ਕੇ, ਸਾਡਾ ਮਾਨਚੈਸਟਰ ਦੇ ਅੰਦਰ ਮੇਨ ਆਫਿਸ ਹੈ, ਹੈੱਡ ਆਫਿਸ ਹੈ, ਸਾਡੀ ਕੰਪਨੀ ਨਾਲ ਅਟੈਚ ਹੋ ਕੇ ਸਾਡੀ ਕੰਪਨੀ ਦੀ ਐਡਵਰਟਾਈਜ਼ਿੰਗ ਕਰਕੇ ਵੀ ਅੱਛੇ ਪੈਸੇ ਕਮਾ ਸਕਦਾ। ਸਹੀ, ਉਹਨਾਂ ਨੂੰ ਤੁਹਾਡਾ ਹੀ ਅਟੈਚ ਹੋ ਕੇ ਆਪਣੇ ਬਿਹਤਰੀਨ ਅੱਛਾ ਕਰ ਸਕਦਾ। ਠੀਕ ਹੋ ਗਿਆ। ਅੱਛਾ ਅਸ ਭਾਈ, ਤੁਸੀਂ ਮਾੜਾ ਜਿਹਾ ਦੱਸਿਓ ਕਿ ਜਿਹੜੇ ਬੱਚੇ ਬਾਹਰ ਜਾਣਾ ਚਾਹ ਰਹੇ ਆ, ਤੁਹਾਡਾ ਮੇਨ ਆਫਿਸ ਕਿੱਥੇ ਆ ਤੁਹਾਡਾ? ਚਲੋ ਤੁਸੀਂ ਇਹ ਐਕਸਪੋ ਲਗਾਇਆ ਹੈਗਾ ਨਾ ਇੱਥੇ, ਤੁਹਾਡਾ ਮੇਨ ਆਫਿਸ ਕਿੱਥੇ ਆ? ਸਾਡਾ ਮੇਨ ਆਫਿਸ ਹੈ ਮੀਡੀਆਕੋਮ ਪਲਾਜ਼ਾ, ਕੋਹਿਨੂਰ ਸਿਟੀ, ਜੜ੍ਹਾਂਵਾਲਾ ਰੋਡ, 2nd floor ਤੇ, USA ਕੰਸਲਟੈਂਟ, ਯੂਨੀਵਰਸਲ ਸਟੇਟ ਐਡਵਾਈਜ਼ਰ। ਅਗਰ ਤੁਸੀਂ ਜੜ੍ਹਾਂਵਾਲਾ ਰੋਡ ਤੋਂ ਆ ਰਹੇ ਹੋ ਫਿਰ ਵੀ ਸਾਡਾ ਬਾਹਰ ਬੈਨਰ ਲੱਗਾ ਨਜ਼ਰ ਆਏਗਾ, ਅਗਰ ਤੁਸੀਂ ਇਧਰੋਂ ਆ ਰਹੇ ਹੋ ਡੀ ਗਰਾਊਂਡ ਵਾਲੀ ਸਾਈਡ ਤੋਂ ਆ ਰਹੇ ਹੋ ਜਾਂ ਬੁੱਲਾਪੁਰ ਵਾਲੀ ਸਾਈਡ ਤੋਂ ਨਜ਼ਰ ਆ ਰਹੇ ਹੋ, ਤੁਸੀਂ ਆ ਰਹੇ ਹੋ ਤਾਂ ਤੁਹਾਨੂੰ ਬਾਹਰ ਬੋਰਡ ਲੱਗਾ ਨਜ਼ਰ ਆਏਗਾ ਯੂਨੀਵਰਸਲ ਸਟੇਟ ਐਡਵਾਈਜ਼ਰ ਮੀਡੀਆਕੋਮ ਪਲਾਜ਼ਾ ਦੇ ਅੰਦਰ। ਉੱਥੇ ਆ ਕੇ ਤੁਸੀਂ ਮੇਰੇ ਨਾਲ ਕੰਟੈਕਟ ਵੀ ਕਰ ਸਕਦੇ ਹੋ, ਆਪਣਾ ਨੰਬਰ ਦੱਸ ਦਿਓ, 0333 50
मतलब के एक जोड़ा जाता है ना, यानी हस्बैंड एंड वाइफ। अगर हस्बैंड पढ़े लिखे तो उधर वाइफ चल जाती है, अगर वाइफ पढ़ी लिखी तो उधर हस्बैंड चला जाता है। ठीक है, उन्होंने वास्ते लास्ट चांस है। इस तो बाद जनवरी से मुकम्मल तौर पर बंद हो जाए। ठीक हो गया। अच्छा तुम दस्यो कि एक जो बच्चा हैगा वा, एक लड़का जो है वा, वो कि तरी हैगी ਉਹਦੀ ਤਾਲੀਮ ਹੋਣੀ ਚਾਹੀਦੀ ਹੈ ਜਿਹੜਾ ਉਹ ਮਤਲਬ ਕਿ ਤੁਹਾਡੇ ਕੋਲ ਆ ਕੇ ਉਸ ਤੋਂ ਬਾਅਦ ਆਪਣਾ ਬਾਹਰ ਜਾ ਸਕਦਾ? ਮਿਨੀਮਮ ਉਹਦੇ ਵਾਸਤੇ ਐਫ ਏ ਹੋਣਾ ਚਾਹੀਦਾ ਜਾਂ ਇੰਟਰਮੀਡੀਏਟ, ਉਹਦੇ 'ਚ ਉਹਦੇ 'ਚੋਂ ਤਕਰੀਬਨ 60% ਉਹਦੇ ਮਾਰਕਸ ਹੋਣ, 55-60%। ਅਗਰ ਜਿੰਨੇ ਜ਼ਿਆਦਾ ਮਾਰਕਸ ਅੱਛੇ ਹੋਣਗੇ ਉਹਦੇ ਵਾਸਤੇ ਉਹਨਾਂ ਆਪਸ਼ਨ ਜ਼ਿਆਦਾ ਹੈ। ਕੋਈ ਅਗਰ ਕਿਸੇ ਨੇ ਐਮ ਏ ਕੀਤਾ ਉਹਦੇ ਵਾਸਤੇ ਸੀ ਜੀ ਪੀ ਏ 2.7 ਤੋਂ ਅਬਾਊਟ 2.5 ਤੋਂ ਅਬਾਊਟ ਹੋਣੀ ਚਾਹੀਦੀ ਹੈ। ਠੀਕ ਹੈ, ਜਿੰਨੀ ਸੀ ਜੀ ਪੀ ਉਹਦੀ ਜ਼ਿਆਦਾ ਅੱਛੀ ਹੋਏਗੀ ਉਹਦੇ ਵਾਸਤੇ ਉਨੀ ਜ਼ਿਆਦਾ ਅੱਛੀ ਓਪਰਚੁਨਿਟੀ ਔਰ ਉਨੀ ਜ਼ਿਆਦਾ ਸਕਾਲਰਸ਼ਿਪ ਹੈ। ਜਿਹੜਾ ਕਿਸੇ ਹੀਰ ਬੱਚਾ ਵਾ ਉਹ ਜਾ ਸਕਦਾ ਹੈ ਗਰੰਟੀ? ਈਜ਼ੀਲੀ ਨਹੀਂ ਵੀ ਸਹੀ ਨਾ ਅਗਰ ਜਾ ਵੀ ਸਕਦਾ। ਠੀਕ ਹੈ, ਪੈਸੇ ਦੋਨਾਂ ਵਾਸਤੇ ਇੰਨਾ ਕੋਈ ਫਰਕ ਨਹੀਂ ਆਉਣਾ। ਜ਼ੈਨ ਵਾਸਤੇ ਅਗਰ ਤੁਹਾਨੂੰ 2-3 ਹਜ਼ਾਰ ਦੀ ਸਕਾਲਰਸ਼ਿਪ ਜ਼ਿਆਦਾ ਮਿਲੂਗੀ, ਦੂਸਰੇ ਨੂੰ ਸਕਾਲਰਸ਼ਿਪ ਕਮ ਮਿਲੂਗੀ, ਲੇਕਿਨ ਜਾਣਗੇ ਦੋਨੋਂ ਹੀ। ਅਸਦ ਭਾਈ ਜੀ, ਮੈਂ ਥੋੜ੍ਹਾ ਮਤਲਬ ਦੱਸਦਾ, ਮੈਂ ਕਿਉਂਕਿ ਜਿਹੜੀਆਂ ਵੀ ਗੱਲਾਂ ਕਰ ਰਹੇ ਸਾਫ ਗੋ ਹੈ, ਠੀਕ ਆ ਨਾ, ਜਿਹੜੇ ਜੇ ਨਹੀਂ ਹੈਗਾ ਤਾਂ ਥੋੜ੍ਹੀ ਬਹੁਤੀ ਇਹਨਾਂ ਨੂੰ ਰੱਖੀ ਆ, ਕੋਈ ਜ਼ਰਾ ਬਰੀਕੀ ਵਾਲੀਆਂ ਗੱਲਾਂ, ਸਾਰੀਆਂ ਸਾਫ ਗੱਲਾਂ ਦੱਸਦੇ ਆ। ਬਹੁਤ ਅੱਛੇ ਮੇਰੇ ਦੋਸਤ ਔਰ ਬੜੇ ਪੁਰਾਣੇ ਆ, ਔਰ ਇਹ ਜਿਹੜੀ ਮਾਸ਼ਾਅੱਲਾ ਫੈਮਿਲੀ ਹੈਗੀ ਆ ਬਹੁਤ ਹੀ ਅੱਛੇ ਆ, ਇਹਨਾਂ ਦੇ ਖੂਨ ਵਿੱਚ ਹਮੇਸ਼ਾ ਭਲਾਈ ਔਰ ਲੋਕਾਂ ਦਾ ਭਲਾ ਕਰਦੇ ਆ, ਲੋਕਾਂ ਦੀਆਂ ਅੱਛੀਆਂ ਚੀਜ਼ਾਂ ਜਿਹੜੀਆਂ ਅਸੀਂ ਮਤਲਬ ਕੋਈ ਵੀ ਅੱਛਾ ਕੰਮ ਆ ਉਹਨਾਂ 'ਚ ਅੱਗੇ ਅੱਗੇ ਹੁੰਦੇ ਆ, ਕਿਉਂਕਿ ਸੋਸ਼ਲ ਮੀਡੀਆ 'ਤੇ ਮੈਂ ਦੇਖਦਾ ਰਹਿੰਦਾ ਵਾ। ਮਾਸ਼ਾਅੱਲਾ ਬਹੁਤ ਲੋਕਾਂ ਦੀ ਹੈਲਪ ਪਹਿਲੇ ਵੀ ਕਰਦੇ ਆ, ਹੁਣ ਵੀ ਜਿਹੜਾ ਇਹਨਾਂ ਨੇ ਆਪਣਾ ਸ਼ੋਭਾ ਜਿਹੜਾ ਹੈਗਾ ਵਾ ਚੁਣਿਆ ਵਾ ਉਹ ਬਹੁਤ ਪਿਆਰਾ ਵਾ, ਅਤੇ ਮੈਂ ਟੋਟਲੀ ਤੌਰ 'ਤੇ ਇਨਸ਼ਾਅੱਲਾ ਇਤਮਾਦ ਦਾ ਜਿਹੜਾ ਹੈਗਾ ਵਾ ਇਜ਼ਹਾਰ ਕਰੂੰਗਾ, ਇਤਮਾਦ ਇਹਨਾਂ 'ਤੇ ਹੈਗਾ ਮੈਨੂੰ ਭਾਈ ਮੇਰੇ, ਅਤੇ ਮਾਸ਼ਾਅੱਲਾ ਅੱਛਾ ਕੰਮ ਕਰ ਰਹੇ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਖੋ, ਮੈਂ ਤਰੀਫ ਕੀਤੀ ਆ, ਮੈਂ ਤਰੀਫ ਕੀਤੀ ਆ, ਮਜ਼ੀਦ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਜਿਹੜੀ ਨਾ ਉਹ ਇਸ ਪਲੇਟਫਾਰਮ ਤੋਂ ਮਿਲਦੀ ਰਹੇ। ਦੇਖੋ ਮੈਂ ਭਾਈ ਨੇ ਤਰੀਫ ਕੀਤੀ, ਉਹਨਾਂ ਨੇ ਕਿੰਨੀ ਜਲਦੀ ਕਿਹਾ ਤਾਂ ਕਿ ਚੈਨਲ ਸਬਸਕ੍ਰਾਈਬ ਕਰੋ, ਮਿਹਰਬਾਨੀ ਆ, ਲਾਜ਼ਮੀ ਸਬਸਕ੍ਰਾਈਬ ਕਰੋ, ਲਾਈਕ ਕਰੋ, ਠੀਕ ਹੈ, ਸ਼ੇਅਰ ਕਰੋ ਜੀ। ਬਹੁਤ ਸ਼ੁਕਰੀਆ ਸਤ ਭਾਈ, ਥੈਂਕ ਯੂ ਸੋ ਮਚ, ਬਹੁਤ ਮਾਲੂਮਾਤ ਮਿਲੀ ਤੁਹਾਡੇ ਕੋਲ ਜੀ, ਬਹੁਤ ਵੈਲਕਮ, ਤੁਸੀਂ ਆਏ ਬਹੁਤ ਅੱਛਾ ਲੱਗਿਆ। ਔਰ ਜੀ ਅੱਜ ਸਾਡਾ ਅੱਜ ਦਾ ਵਲੌਗ ਜਨਾਬ, ਇਨਸ਼ਾਅੱਲਾ ਮਜ਼ੀਦ ਮਾਲੂਮਾਤ ਵਾਸਤੇ ਜਿਹੜਾ ਦੱਸਿਆ ਨੰਬਰ ਔਰ ਡਿਸਕਸ਼ਨ ਵਿੱਚ ਆ ਜਾਏਗਾ, ਔਰ ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਨੂੰ ਮਾਲੂਮਾਤ ਸਾਰੀ ਮਿਲ ਜਾਏਗੀ। Wherever you want to go, so come and join us. This is your place to get a free consultation. No one will give you this type of information. So come and visit us. We are right now in Hotel 1. And so you people can come and you will get your consultation from any place, from any other place for the world you want to study. So come. Thank you. We are waiting for you for your consultation and we are here to help you out. Thank you so very much. From your side, I'm going to choose. I'm going to choose.